हालेलुया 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 तो परमेश्वर ने जीवित हो दी बस आप दस वाले दस पांच संडे दिवे तो जीवित इस तरह प्रभु के वचन के लिए क्या तो पांच संडे दा मतबल के प्रभु ने सुने कदे ते सवारी कीती और ने अपने आप नु नीवा कीता सब बोले आमीन आज आप जिंदगी चेक चीज सीख के रहनी है कि प्रभु से आज अपने आप नु अधीन करेंगे कल्ले आज नहीं अधीन में जा अपने आप नु नीवा करना खुदा मैं तेरी प्रेजेंस दे विच आ जाया मैं नीवा होवांगा मेरे खुदा तुसी कदे ते सवारी कीती तू जहाज ते भी आ सकदे सी तुसी ऊंट ते भी आ सकदे सी हाथी ते भी आ सकदे सी पर तुसी कदे ते क्यों आए क्योंकि सानू सिखाया कि तुसी अपने आप नु की करो अजा बन्नी नहीं होना अधी हम्बलनेस जो साड़ी जिंदगी जे दीन की आउंदी आ ऑटोमेटिक जड़ियां साड़ियां गवाइयां चमकदियां जिने लोग सुनदे आ क्योंकि देखो जो प्रभु दा वचन सानू नीवा करदा सिखाउंदा असी नीवे हो के उच्चे हो सकते हैं हालेलुया तो गॉड ब्लेस यू ऑल परमेश्वर सब नु ब्लेस करे सब जन अपने सिरा दे हाथ रखा कर परमेश्वर दा धन्यवाद करांगे एक वचन मिल दे दो जल्दी थैंक यू जीसस नेम धन्यवाद सब अपने सिरा दे हाथ रखांगे और परमेश्वर दा धन्यवाद करना जिन्हें बच्चे हैं जो शोर शोर करते हैं थोड़े पीछे रह जाओ क्योंकि ना साथ में खराब करना सब जन अपने सिरा ते हाथ रखांगे प्रभु दे वचन नु पढ़ांगे सब ने प्रभु दे घर विच आना अपना कान इन्ना शार्प रखना वा कि मैं अज इस चीज नु सीखण लई आया क्योंकि गवाहियां बनाउणी देखो जी जो तुहाडे वस च है जदों तुसीं ध्यान दे के अपने प्रभु दी आवाज नु सुनोगे ऑटोमेटिक तुहाडी जिंदगी च गवाहियां बन गईआं सब बोले आमीन हर गल नु बड़ी रीझ नाल सुनना जिस तरह कूच 15:26 कहता कि तुसी रीझ नाल अपने यहावा दी आवाज नु सुनो ते जो भी ओदी अखां विच भला नु करो तो मैं वच ने कहा जिहड़ियां बीमारियां मैं मिश्रियां ते पाइयां तुहाडे ते नहीं पावांगा सब बोले जोर दी आमीन और तारीफ करे जोर दी क्योंकि तुहाडा हर शब्द जिहड़ा वर्ड दे द्वारा नु जिहड़े मेरे लोग वर्ड नु जानदे वर्ड ऑफ गॉड वर्ड ऑफ गॉड खुदा दा वचन ताड़ी हर गल जिहड़ी बाइबल दे विचों ही होनी चाहीदी आ ताड़ी शिंज मारनी ओह वी बाइबल च होनी चाहीदी आ ताड़ा खंगड़ा वी बाइबल च होना चाहीदा क्योंकि मेरे कहण दा मतलब तुसी जो भी मंगणा तुहानू पता ना जिहदा किथे लिखिया वा क्योंकि प्रभु शब्दा दे द्वारा तुहानू बहुत जल्द उस प्रेम दा उत्तर की करेगा फिर तो जोर दी तारीफ करो तो प्रभु दा थैंक्स करना हल्के लगी जाहिर है परमेश्वर का धन्यवाद करना कि प्रभु आज मैं आया नहीं प्रभु मैं बुलाया क्या प्रभु अधीन की प्रभु मेरे जीवन का हिस्सा बने हम्बलनेस मैं क्या कार्य मांगता प्रभु और प्रभु जी मैं जो आज का वचन सीखा मेरे जीवन 100 गुना फल लाए सब जन अपने सिरा ते हाथ रखांगे और प्रभु दे के वचन नु पढ़ांगे तू इधर आ इधर इनको दिखला तू पढ़ और सर तेरा अपनी अखा बंद करेंगे किसी ने अपनी अख नहीं गिरनी सब रेडी हो जाओ के भी डांस शुरू करेंगे यहोवा दा धन्यवाद करना यहोवा दा धन्यवाद करना हे अति महान तेरे नाम का गुणगुना पड़ा है नारे सवेर को तेरी दया दा अति रात को तेरी वफादारी दा प्रचार करना दसा तारा वाली वाजे उते अति तार उते पर्वत दे बेहाग दे सुर उते अति पर्वत दे बेहाग दे सुर उते तू तो अपनी कारा करी नाल मैनू अनंत किया है तेरे हथा दे कम्मा दे कारण मैं जे कर
ਕਰਾਂਗਾ। ਤੇਰੇ ਹੱਥਾਂ ਦੇ ਕੰਮਾਂ ਦੇ ਕਾਰਨ ਮੈਂ ਜਕਾਰਾਂ ਗਾਵਾਂਗਾ। ਹੇ ਯਹੋਵਾ, ਤੇਰੇ ਕੰਮ ਕਿੰਨੇ ਵੱਡੇ ਹਨ, ਤੇਰੇ ਖਿਆਲ ਬਹੁਤ ਹੀ ਡੂੰਘੇ ਹਨ। ਪਸ਼ੂ ਵੱਤ ਸੁੱਖ ਨਹੀਂ ਜਾਣਦਾ, ਨਾ ਮੂਰਖ ਇਸ ਗੱਲ ਨੂੰ ਸਮਝਦਾ ਕਿ ਜਦੋਂ ਦੁਸ਼ਟ ਘਾਹ ਵਾਂਗੂ ਫੁੱਟਦੇ ਹਨ ਅਤੇ ਸਭ ਪ੍ਰਕਾਰ ਫੁੱਲਦੇ ਫਲਦੇ ਹਨ। ਇਹ ਇਸ ਕਰਕੇ ਹੈ ਕਿ ਉਹ ਸਦਾ ਲਈ ਨਾਸ਼ ਹੋ ਜਾਣ। ਹਵਾ ਜੁਗ ਜੁਗ ਮਹਾਨ ਹੈ, ਫੇਰ ਤੇਰੇ ਵੈਰੀ ਅਤੇ ਸਾਰੇ ਕਰਮੀ ਖਿੰਡ ਖੁੰਡ ਜਾਣਗੇ। ਪਰ ਤੂੰ ਜੰਗਲੀ ਸਾਂਢ ਦੇ ਸਿੰਘ ਵਾਂਗੂ ਮੇਰੇ ਸਿੰਘ ਨੂੰ ਉੱਚਾ ਕੀਤਾ ਹੈ। ਮੈਂ ਸੱਚੇ ਤੇਲ ਨਾਲ ਮਲਿਆ ਗਿਆ, ਮੇਰੀ ਅੱਖ ਨੇ ਮੇਰੇ ਕਾਨਿਆਂ ਉੱਤੇ ਨਜ਼ਰ ਕੀਤੀ, ਮੇਰੇ ਕੰਨ ਨੇ ਮੇਰੇ ਭੈੜੇ ਵਿਰੋਧੀਆਂ ਦਾ ਹਾਲ ਸੁਣਿਆ। ਖਜੂਰ ਦੇ ਬ੍ਰਿਸ਼ ਵਾਂਗੂ ਫਲਿਆ ਰਹੇਗਾ, ਲਬਾਨੋਨ ਤੇ ਦਿਆਰ ਵਾਂਗੂ ਵਧਦਾ ਜਾਵੇਗਾ। ਹੇ ਯਹੋਵਾ, ਦੇ ਭਵਨ ਵਿੱਚ ਲਾਏ ਹੋਏ ਹਨ ਉਹ ਪਰਮੇਸ਼ਵਰ ਦੀਆਂ ਦਰਗਾਹਾਂ ਵਿੱਚ ਲਹਿ ਲਹਾਉਣਗੇ, ਉਹ ਬੁਢੇਪੇ ਵਿੱਚ ਵੀ ਫਲ ਲਿਆਉਣਗੇ, ਉਹ ਹਰੇ ਦੇ ਰਸ ਭਰੇ ਰਹਿਣਗੇ। ਇਹਨਾਂ ਲੋਕਾਂ ਨੂੰ ਸਮਝ ਆਈ ਹੈ, ਮੈਂ ਕਹਿ ਫੇਰ ਬੜਾ ਕਰ ਲਈ ਇਸੇ ਦੇ ਵਿੱਚ ਸਭ ਧਿਆਨ। ਦੇਖੋ ਜੀ, ਜੋ ਜਦੋਂ ਦੀ ਆਪਾਂ 12 ਨੰਬਰ ਐਤ ਪੜ੍ਹਦੇ ਹਾਂ, ਬਾਈਬਲ 'ਚ ਲਿਖਿਆ ਧਰਮੀ ਖਜੂਰ ਦੇ ਬਿਰਸ਼ ਵਾਂਗੂ ਫਲਿਆ ਰਹੇਗਾ, ਲਿਬਨੋਨ ਦੇ ਦਿਆਰਾਂ ਵਾਂਗੂ ਵਧਦਾ ਜਾਏਗਾ। ਸਭ ਬੋਲੀ ਆਮੀ। ਅੱਜ ਕਿਹੜਾ ਤਿਆਰ ਆ? ਖਜੂਰਾਂ ਦਾ ਤਿਆਰ। ਪਾਮ ਵਿੱਚ ਖਜੂਰ ਤੋਂ ਸੱਟੇ ਵਿੱਚ ਐਤਵਾਰ, ਅੱਜ ਐਤਵਾਰ ਖਜੂਰੀ ਐਤਵਾਰ ਆ। ਤੋ ਖਜੂਰੀ ਐਤਵਾਰ ਦੀ ਪੂਰੀ ਫੁੱਲ ਫੋਮ ਆ ਕਿ ਪ੍ਰਭੂ ਯਿਸੂ ਨੇ ਆਪਣੇ ਆਪ ਨੂੰ ਕੀ ਕੀਤਾ? ਨੀਵਾ ਕੀਤਾ। ਤਾਂ ਆਪਾਂ ਇਹ ਜਗ੍ਹਾ ਤੇ ਨੀਵੇ ਹੋਣ ਵਾਸਤੇ ਆਏ ਆ ਸਿੱਖ ਕੇ। ਤੂੰ ਨੀਵੇ ਹੋ ਕੇ ਉੱਚੇ ਹੋ ਸਕਦੇ। ਬਾਈਬਲ 'ਚ ਲਿਖਿਆ ਜਿਹੜਾ ਨੀਵਾ ਵਾ ਉੱਚਾ ਕੀਤਾ ਜਾਏਗਾ, ਜਿਹੜੇ ਅੱਗੇ ਹੋ ਉਹ ਪਿੱਛੇ ਕੀਤੇ ਜਾਣਗੇ, ਜਿਹੜੇ ਪਿੱਛੇ ਹੋ ਕੇ ਕੀਤੇ ਗਏ। ਜ਼ੋਰ ਦੀ ਤਾਰੀਫ ਕਰੋ ਪ੍ਰਭੂ। ਆਓ ਸਭ ਜਣ ਆਪਣੀ ਅੱਖਾਂ ਨੂੰ ਬੰਦ ਕਰਾਂਗੇ। ਸਭ ਜਣ ਆਪਣੀ ਅੱਖਾਂ ਨੂੰ ਬੰਦ ਰੱਖਦੇ, ਜਿੰਨੇ ਵੀ ਸਾਜੀ ਸਭ ਜਣ ਆਪਣੇ ਹੱਥ ਖੜੇ ਕਰੋ ਔਰ ਪਰਮੇਸ਼ਰ ਦੀ ਹਜ਼ੂਰੀ ਵਿੱਚ ਜਾਣਾ। ਕਿਉਂਕਿ ਦੇਖੋ, ਜਿਹੜਾ ਬੰਦਾ ਬਾਈਬਲ ਦੀ ਇੱਜ਼ਤ ਕਰਦਾ, ਖੁਦਾ ਦੀ ਹਰ ਥਾਂ ਦੀ ਇੱਜ਼ਤ ਵਧਾਉਂਦਾ। ਕਿਉਂਕਿ ਜਦੋਂ ਖੁਦਾ ਦਾ ਵਚਨ ਪੜਿਆ ਜਾਂਦਾ, ਇਹਨੂੰ ਆਮ ਨਹੀਂ ਸਮਝਣਾ, ਇਹ ਪਰਮੇਸ਼ਵਰ ਦੇ ਦਾਸ ਦਾ ਵਚਨ ਨਹੀਂ ਆ, ਇਹ ਪ੍ਰਭੂ ਦੇ ਰੀਅਲ ਮੁੱਖ ਵਾਕ ਨੇ। ਜਦੋਂ ਤੁਸੀਂ ਇਹਨਾਂ ਨੂੰ ਮੈਡੀਟੇਸ਼ਨ ਕਰੋਗੇ, ਧਿਆਨ ਦਿਓਗੇ, ਤਾਂ ਤੁਹਾਡੀ ਜ਼ਿੰਦਗੀ ਚੱਲ ਬੁੱਧ ਕੰਮ ਆਪਣੇ ਆਪ ਹੀ ਹੋਣਗੇ। ਕਿਉਂਕਿ ਤੂੰ ਰੀਅਲ ਪ੍ਰਭੂ ਦੀ ਆਵਾਜ਼ ਨੂੰ ਸੁਣਨਾ। ਜਿਸ ਤਰ੍ਹਾਂ ਸਿਲੇਮਾਨ ਦੀ ਕਹਾਵਤਾਂ ਵਿੱਚ ਲਿਖਿਆ 2:10, ਬਾਈਬਲ 'ਚ ਲਿਖਿਆ, ਜਦ ਬੁੱਧ ਤੇਰੇ ਮਨ ਵਿੱਚ ਆਏਗੀ ਤੇ ਗਿਆਨ ਤੇਰੇ ਮਨ ਨੂੰ ਪਿਆਰਾ ਲੱਗੇਗਾ। ਜਦੋਂ ਬੁੱਧੀ ਸਾਡੇ ਅੰਦਰ ਹੋਏਗੀ, ਤੁਹਾਨੂੰ ਬੈਸਟ ਲੱਗੇਗਾ। ਸੱਜਣ ਆਪਣੀ ਅੱਖਾਂ ਨੂੰ ਬੰਦ ਕਰਾਂਗੇ, ਪ੍ਰੇਰ ਕਰਾਂਗੇ। ਪ੍ਰਭੂ ਯਿਸੂ ਮਸੀਹ, ਤੁਹਾਡਾ ਧੰਨਵਾਦ ਕਰਦੇ, ਤਾਰੀਫ ਕਰਦੇ ਪ੍ਰਭੂ। ਅੱਜ ਦੇ ਸੁਪਰ ਸੰਡੇ ਵਾਸਤੇ, 5 ਸੰਡੇ ਦੇ ਵਾਸਤੇ ਅਸੀਂ ਧੰਨਵਾਦ ਕਰਦੇ ਪ੍ਰਭੂ ਜੀ ਨੇ ਵੀ ਸਾਡੇ ਅਜੀਜ ਇਸ ਜਗ੍ਹਾ ਤੇ ਨੇ। ਖੁਦਾ ਸਾਹਿਬ ਨੂੰ ਬਲੈਸ ਕਰ ਪ੍ਰਭੂ। ਅੱਜ ਦਾ ਪਾਪ ਸੰਡੇ ਪ੍ਰਭੂ ਸੁਪਰ ਡੁਪਰ ਸਾਡੇ ਜੀਵਨ ਵਿੱਚ ਆਸ਼ੀਸ਼ ਨੂੰ ਲੈ ਕੇ ਆ ਰਿਹਾ ਮੇਰੇ ਖੁਦਾਵੰਦ। ਔਰ ਜਿੰਨੀਆਂ ਵੀ ਪਲੈਨਿੰਗਾਂ ਵਿਰੋਧੀ ਦੀਆਂ ਕੈਂਸਲ ਕਰਦਾ ਯਿਸੂ ਤੇਰੇ ਨਾਮ ਦੇ ਵਿੱਚੋਂ, ਔਰ ਸੁਪਰ ਡੁਪਰ ਬਲੈਸ ਕਰੋ ਸਾਡੇ ਭੈਣ ਭਰਾ ਵਰਸ਼ਿਪ ਦੇ ਦੁਆਰਾ, ਟੈਸਟੀਮਨੀ ਦੇ ਦੁਆਰਾ, ਔਰ ਹੀਲਿੰਗ ਦੇ ਦੁਆਰਾ। ਔਰ ਪ੍ਰਭੂ, ਅੱਜ ਜੋ ਸਪੈਸ਼ਲ ਪ੍ਰੇਅਰ ਇਹਨਾਂ ਦੇ ਉੱਪਰ ਕੀਤੀ ਜਾਂਦੀ, ਸੇਮ ਵਾਪਸ ਨਾ ਜਾਣ ਮੇਰੇ ਪਰਮੇਸ਼ਵਰ, ਅੱਜ ਇਸੇ ਮਾਏ ਪਰ ਸੇ ਵਾਪਸ ਨਹੀਂ ਜਾਣਗੇ ਯਿਸੂ ਤੇਰੇ ਨਾਮ ਦੇ ਵਿੱਚ। ਕਿਉਂਕਿ ਜਿੱਥੇ ਤੁਹਾਡਾ ਆਤਮਾ ਤੇ ਜਾਂਦੀ ਹੈ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਪ੍ਰਭੂ ਤੁਹਾਡੀ ਪਵਿੱਤਰ ਔਰ ਪਾਕ ਹਜ਼ੂਰੀ ਦੇ ਵਾਸਤੇ। ਪ੍ਰਭੂ, ਜਿੱਥੇ ਜਿੱਥੇ
ਵੀ ਅੱਜ ਪ੍ਰਭੂ ਤੁਹਾਡੇ ਬਚਨ ਕੋਲ ਰਹੀ ਵਾਦਤਾ ਹੋ ਰਹੀ ਆ ਸਭ ਤੋਂ ਵੱਡਾ ਬਲੇਸਡ ਹੋ ਪ੍ਰਭੂ ਸਾਰੀ ਮਹਿਮਾ ਤੁਹਾਨੂੰ ਦੇ ਨੇ ਟੀਮ ਨੂੰ ਤੁਹਾਡੇ ਹੱਥ ਵਿੱਚ ਦੇਣਾ ਮੀਡੀਆ ਟੀਮ ਨੂੰ ਤੁਹਾਡੇ ਹੱਥ ਵਿੱਚ ਦੇਣਾ ਇਨਸਟਰੂਮੈਂਟ ਟੀਮ ਨੂੰ ਤੁਹਾਡੇ ਹੱਥ ਵਿੱਚ ਦੇਣਾ ਵਲੰਟੀਅਰ ਟੀਮ ਨੂੰ ਤੁਹਾਡੇ ਹੱਥ ਵਿੱਚ ਦੇਣਾ ਕਵਾਇਰ ਨੂੰ ਤੁਹਾਡੇ ਹੱਥ ਵਿੱਚ ਦੇਣਾ ਮੇਰੇ ਪਿਤਾ ਆਪਣੇ ਦਾਸ ਆਪਣੀ ਦਾਸੀ ਨੂੰ ਪੂਰੀ ਫੈਮਿਲੀ ਨੂੰ ਪ੍ਰਭੂ ਆਪਣੇ ਪਵਿੱਤਰ ਜਲਾਲੀ ਹੱਥਾਂ ਚ ਲਓ ਜਿਸ ਤਰ੍ਹਾਂ ਯੂਸਫ ਦੇ ਨਾਲ ਪ੍ਰਭੂ ਦੀ ਜੋ ਵੀ ਉਹ ਕਰਦਾ ਸੀ ਪ੍ਰਭੂ ਹਰ ਕੰਮ ਉਹਦੇ ਤੋਂ ਸਫਲ ਹੁੰਦਾ ਸੀ ਮੇਰੇ ਪਿਤਾ ਅੱਜ ਉਹ ਸੇਮ ਅਨੈਂਟਿੰਗ ਔਰ ਗ੍ਰੇਸ ਦੀ ਜਗ੍ਹਾ ਤੇ ਆਈ ਯੀਸ਼ੂ ਦੇ ਨਾਮ ਦੇ ਵਿੱਚ ਤੁਹਾਡਾ ਧੰਨਵਾਦ ਕਰਦੇ ਪ੍ਰਭੂ ਸਾਰੀ ਮਹਿਮਾ ਤੁਹਾਨੂੰ ਦੇ ਯੀਸ਼ੂ ਦੇ ਨਾਮ ਮੇ ਆਮੀਨ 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 ਸਾਡੇ ਜੋ ਦਿਖਾਈ ਕਰੋ Oh,
ਰਾਤ ਦੀ ਹੋ Shot left, shot left.
जिस दिन तुम शुरू करोगे कुछ भी प्रभु की ड्यूटी करोगे उस दिन प्रभु तेरे पर सवार रहेगा, तेरी
ਤੁਸੀਂ ਹਰ ਸੰਡੇ ਚਰਚ ਵਿੱਚ ਆਉਂਦੇ ਤੁਹਾਨੂੰ ਪਤਾ ਹੋਣਾ ਚਾਹੀਦਾ ਅੱਜ ਦਾ ਸਾਡਾ ਜਿਹੜਾ ਪਰਪਸ ਕੀ ਹੈ ਅੱਜ ਦਾ ਟੌਪਿਕ ਆ ਕਿ ਆਪਣੇ ਆਪ ਨੂੰ ਕੀ ਕਰਨਾ ਪ੍ਰਵੇਸ਼ ਤੂੰ ਗੱਦੀ ਤੇ ਕਿਉਂ ਬੈਠਾ ਉਹਨੇ ਸਾਨੂੰ ਸਿਖਾਇਆ ਹੁਣ ਅਸੀਂ ਚੋਣ ਦੀ ਧੀ ਕੌਣ ਆ ਕਿਹਨਾਂ ਨੂੰ ਕਿਹਾ ਗਿਆ ਯਹੂਦੀ ਔਰ ਇਸਰਾਇਲੀਆਂ ਨੂੰ ਹਾਲੇਲੂਇਆ ਤੁਸੀਂ ਜਿੰਨੀ ਮਰਜ਼ੀ ਮੀਟਿੰਗ ਅਟੈਂਡ ਕਰੋ ਜਦ ਤੱਕ ਤੁਹਾਨੂੰ ਬਾਈਬਲ ਦੀ ਫੁੱਲ ਫਾਰਮ ਦਾ ਪਤਾ ਨਹੀਂ ਆ ਅਧੂਰਾ ਸਮਝ ਆ ਰਹੀ ਕਿ ਨਹੀਂ ਆ ਰਹੀ ਫਿਰ ਤੋਂ ਪ੍ਰੇਅਰ ਵਿੱਚ ਚਲੇ ਜਾਓ ਅੱਜ ਖੁਦਾ ਤੇ ਕਦੇ ਬਣ ਲਈ ਤਿਆਰ ਹੋਣਾ ਉਹਦੀ ਡਿਊਟੀ ਲੈਣ ਲਈ ਤਿਆਰ ਹੋਣਾ ਉਹਦੀ ਬੋਝ ਨੂੰ ਚੁੱਕਣਾ ਇਕੱਲਾ ਘਰ ਦਾ ਬੋਝ ਨਾ ਚੁੱਕੋ ਪਰਿਵਾਰ ਦਾ ਬੋਝ ਨਾ ਚੁੱਕੋ ਯਿਸੂ ਦਾ ਬੋਝ ਵੀ ਚੁੱਕੋ ਕਿੰਨੇ ਲੋਕ ਸੁਣਦੇ ਆ ਕਿੰਨੇ ਲੋਕਾਂ ਨੂੰ ਸਮਝ ਆ ਰਹੀ ਆ ਦੇਖੋ ਇਹ ਜਗ੍ਹਾ ਦੀ ਜਦੋਂ ਪ੍ਰਭੂ ਨੇ ਉਸ ਗੱਦੇ ਤੇ ਸਵਾਰੀ ਕੀਤੀ ਔਰ ਬਾਈਬਲ ਇਹੀ ਸਾਨੂੰ ਸਿਖਾਉਂਦੀ ਆ ਕਿ ਪਹਿਲੇ ਗੱਦਾ ਵੀ ਉਹ ਜਗ੍ਹਾ ਤੇ ਫਿਰਦਾ ਸੀ ਪਰ ਗੱਦੇ ਤੇ ਜਿੱਦਣ ਪ੍ਰਭੂ ਯਿਸੂ ਸਵਾਰ ਆ ਉਸੇ ਵਕਤ ਗੱਦੇ ਦੀ ਜਿੱਤ ਹੋਣੀ ਕੀ ਹੋ ਗਈ ਹੈ ਸੁਣੋ ਤੁਹਾਡੇ ਸਾਹਮਣੇ ਵੀ ਗੱਦਾ ਖੜਾ ਵਾ ਜਦੋਂ ਮੰਨ ਲਓ ਇਹ ਗੱਡੀ ਕਰਦੇ ਜਾਂ ਕੁਛ ਵੀ ਕਰਦੇ ਹੋ ਉਦੋਂ ਸਾਡੀ ਇਹਦੀ ਇੱਜ਼ਤ ਨਹੀਂ ਪਰ ਜਦੋਂ ਅਸੀਂ ਪ੍ਰਭੂ ਚ ਆ ਗਏ ਪ੍ਰਭੂ ਸਾਡੇ ਤੇ ਸਵਾਰ ਹੋ ਗਿਆ ਤੇ ਸਾਡੇ ਥੱਲੇ ਆਟੋਮੈਟਿਕ ਹਰ ਇੱਕ ਅੱਛੀ ਚੀਜ਼ ਅੱਛਾ ਖਾਣ ਕਿਉਂਕਿ ਪ੍ਰਭੂ ਕੀ ਹੋ ਗਿਆ ਵਾ ਸਾਡੀ ਇੱਜ਼ਤ ਵਧੀ ਗਈ ਆਨਰ ਵਧਾ ਗਈ ਕਿੰਨੇ ਗੱਦੇ ਬਣਨਾ ਚਾਹੁੰਦੇ ਯਿਸੂ ਦੇ ਯੈਸ ਖਿਲਾਓ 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 ਸੰਦਰੇ ਸੰਦਰੇ ਖਿਲਾਓ ਖਿਲਾਓ ਜੇ ਸਭ ਆ ਚੁੱਕੇ ਆ ਸਾਰੇ ਗੱਲ ਕਰ ਚੁੱਕਾ ਸਾਰੇ ਪਰਮੇਸ਼ਵਰ ਦੇ ਮੁੱਖ ਵਾਕ ਕਿੰਨੇ ਲੋਕ ਇਸ ਚੀਜ਼ ਬਾਰੇ ਜਾਣਦੇ ਬਾਈਬਲ ਦੇ ਵਿੱਚ ਲਿਖਿਆ ਤੇਰੇ ਬਰਫ ਜਾਏ ਤੇਰੇ ਪਾਪ ਜਿਹੜੇ ਹਿਰਮੀ ਚੀਜ਼ਾਂ ਹੋਣਗੇ ਉਹਨਾਂ ਨੂੰ ਬਰਫ ਨਾਲੋਂ ਵੀ ਚਿੱਟੇਗੀ ਜਿੱਕਾ ਮਜੀਠ ਜੇ ਲਾਲ ਹੋਣਗੇ ਉਹਨਾਂ ਨੂੰ ਉਹਨਾਂ ਵਾਂਗੂ ਮੈਂ ਕੀ ਕਰ ਦਾਂਗਾ ਚਿੱਟਾ ਸਾਫ਼ ਕਰ ਦਾਂਗਾ ਪ੍ਰਭੂ ਨੇ ਕਿਹਾ ਜੇ ਤੁਸੀਂ ਮੰਨੋਗੇ ਤੇ ਧਰਤੀ ਦੇ ਪਦਾਰਥ ਖਾਓਗੇ ਜੇ ਤੁਸੀਂ ਕਬੂਲ ਕਰੋ ਜਾਓਗੇ ਤਾਂ ਤੁਸੀਂ ਜ਼ਰੂਰ ਤਲਵਾਰ ਨਾਲ ਵੱਢੇਗੀ ਏ ਕਿੰਨੇ ਲੋਕਾਂ ਨੂੰ ਸਮਝ ਆ ਰਹੀ ਆ ਹਿਲਾਓ ਡਾਣੀਆਂ ਹਿਲਾਓ ਹਿਲਾਓ
सब साथियों के साथ।